अस्सलामु अलैकुम वरहमतुल्लाहि वबरकातुहू। जी दोस्तों, उम्मीद करने हैं सारे दोस्त ठीक ठाक होंगे। अल्लाह ताला सब ने अपने हिफ्ज़ ईमान च रखे, तो सब उम्मीद करने हैं सारे खैर वाफियत के नाल होंगे। तो दोस्तों अगर गुजारिश है कि सब तो पहले जिहड़ा ना मेरा पेज जिहड़ा लाइक करें, तो बड़ी रिक्वेस्ट है दोस्तों अगे कि दोस्त माशाल्लाह काफ़ी देखते हैं लेकिन लाइक घट करते हैं, तो गुजारिश आई है दोस्तों अगे कि मेरा पेज लाइक करें। तो अज असी छत बैठे हैं अपना बकर मंडी, तो कुछ उड़न वाले परिंदियां मैं क्या दोस्तों ने शो कराइए। तो उस तो पहले कुछ दोस्त नाल मौजूद ने, उन्होंने तुम तारफ भी कराने। साढ़े बड़े प्यारे दोस्त जी उस्ताद इरफान माना साहब, अस्सलाम वालेकुम जी उस्ताद जी। वालेकुम सलाम, की हाल है? ए मेरे शिकर ने जी चांद साहब नूरकोट तो आए हैं। मलिक साहब जरा इधर ध्यान करो, ये अपने मुल्क जुबैर साहब ने जी, ये अपने बड़े प्यारे दोस्त ने सईद गुजर साहब, सलमान अहमद साहब ने, फरीद साहब ने, जैन साहब जरा सामने हो। यह जैन है जी, ये माशाल्लाह साड़ी छत करता दत्ता जी सारा कुछ, बड़ी मेहनत, बड़ा मेहनती बच्चा है भतीजा साडा, तो बड़ा जनूनी तो बड़ा मेहनती बच्चा। तो दोस्तों थोड़ा जहाँ शौक कराने अपने जो जेठ उड़े हुए कबूतर ने, इंशाल्लाह उन्होंने कुछ परिंदे जो अपने जेड़ अच्छे उड़े ने, वो असी हाले नहीं उन्होंने पर खिचे, पर पटाई नहीं की, तो उन्होंने दोस्तों थोड़ा शो कराने। बाकी अल्लाह ताला सब ते खैर आफियत रखे, तो अच्छा शौक जड़ा ना कोशिश करी दी है कि जो अच्छा परिंदा है वो जो पॉइंट्स ने ना, खास तौर पर जो उड़न वाला कबूतर है, उड़न वाला कबूतर आप बड़ा वड्डा उस्ताद हुंदा है, तो उन्होंने अगर इंसान देखे वो को सीखे तो बड़ा कुछ देखने और सीखने मिलता है। तो यह दोस्तों इंशाल्लाह दिखाने हैं, माना भाई जरा अस कैमरा दें कि थोड़ा शो करा। लो उस्ताद जी इधर आओ, हाँ लो जी दोस्तों, है माशाल्लाह अपनी 10 नंबर माती है बगल पार्टी, जेठ 2020 बहुत अच्छी उड़ती रही है, और बहादुर कबूतर की दौड़ के यानी नाल नाल रही है। एक जी सा कबूतरी बहादुर आ रही थी, वह बहादुर कबूतर की दौड़ के 8 घंटे अगे से, लेकिन पंजी बजे रात रह गई, तो यह मादी बैठ गई थी 5 बज के कुछ मिनटा से, तो फिर कुछ सैकेंड तो जरा ना दूसरे नंबर से आई। यदि अख तक क्लोजअप है और यदि तुसी दुम दी बंदर देख लो, असल जी कबूतर पुट्टे ने, ते माना भाई जरा सामने हो। बड़ा जबरदस्त पॉइंट शेयर करन लगा जेड़े दोस्त देख रहे ने ना, शायद हो सकता कि चंद जेड़े बड़े सीनियर उस्ताद ने वो इस बारे च जानते हो, घट दोस्तों इस बारे में पता है। तो एक ऐसा पॉइंट मैं दसन लगा कि जेड़ा तुसी अजमाना तुम्हें पता चलेगा कि वाकई है सच है, क्योंकि इंसान अपने तजर्बे और प्रैक्टिकल तो सीख रहा है। किसी भी बंदे का कबूतर हो गए जेठ चुड़िया होया तुहाडे हाथ च आए, तुसी दस सकते हो कि कबूतर जेठ की बाजी उड़िया, कितना जनी खाली जो बाजी चुड़िया होएगा वो एक खास निशानी है जी अज मैं दोस्तों को दसन लगा। और तुसी नोट कर लेना, किसी भी दोस्त का जेठ उड़िया कबूतर होएगा ना, तकरीबन 90% पॉइंट लाजमी नजर आएगा। जेठ उड़िया के गर्मी उड़िया कबूतर जेठ दाजिया उड़िया, वजह पता कि जो नागे नागे जेठ दाजिया उड़ाने ना कबूतर खुद से उड़ रहे अभी तो जोर भी लाने। हाँ जी, वो पर एक मामला ऐसा बनता है जरा अच्छे शो मैं करा लगा दोस्तों दसन लगा कि तुम अज फट के ना किसी को शो कर रहे हो, अगर उन्हें तुम्हें नहीं दस दस सकते हो कि यार तेरा कबूतर जेठ की बाजी चुड़िया है। यह बड़ा वाला पॉइंट है और मैंने उम्मीद है कि अभी तक मीडिया से किसी ने नहीं दसिया होगा, यह फर्स्ट टाइम अभी यह चीज़ दसन लगे हैं। पर यह मादी मेरी जेठ उड़ी है, अच्छी उड़ी है, यानी कि बहुत सुपर इन्हें परवाजा दी है, 10 नंबर मादी है, तुम्हें पिछे आओ जरा मैं तुम्हें शो करावा। जरा जो कबूतर जेठ उड़िया होगा ना, वह बगल का पहला या दूसरा पार इंच सीधा होगा जिस तरह इस मादी का, और तुम अजमा लेना। बल्कि होर भी जो कबूतर को जेठ उड़िया होगा ना, यह टेढ़ा हो जाता है बगल का पर, तुम देख सकते हो सीधा हो गया, टेढ़ा हो गया, बरीक भी हो गया। हाँ जी, हाँ यह कमजोर हो जाएगा और यह सीधा हो जाएगा, यानी बाकी पर बगलों की शेप देखो तुम, यदि होर तरह की है,
ਇਹ ਬਗੱਲਾ ਪਾਰੇ ਦਾ ਟੇੜਾ ਹੋ ਗਿਆ, ਬਰੀਕ ਹੋ ਗਿਆ, ਬਰੀਕ ਹੋ ਗਿਆ ਤੇ ਕਮਜ਼ੋਰ ਹੋ ਗਿਆ। ਹਾਂਜੀ ਇਹ ਬੜੀ ਵੱਡੀ ਨਿਸ਼ਾਨੀ ਹੈ। ਠੀਕ ਹੋ ਗਿਆ। ਔਰ ਮੇਰੇ ਕੋਲ ਘਰ ਕਬੂਤਰ ਜਿਹੜੇ ਮੈਂ ਲੈ ਗਿਆ, ਜਿਹੜੇ ਚਾਰ ਚਾਰ ਪੰਜ ਪੰਜ ਸਾਲ ਜੇਲ੍ਹ ਚੁੱਡੇ ਨੇ, ਸਾਰਿਆਂ ਦੇ ਭਾਰੀ ਇਸ ਤਰ੍ਹਾਂ ਦੇ। ਅੱਛਾ ਜੀ। ਹਾਂਜੀ ਚਲੋ ਜੀ, ਪਟਾਈ ਦੇ ਧੀ ਕਬੂਤਰਾਂ ਨੂੰ। ਆ ਕੁਛ ਵੱਡੀਆਂ ਮਾਦੀਆਂ ਰਹਿ ਗਈਆਂ, 18 ਨੰਬਰ ਲਿਆ। ਜਿੰਦ ਜਾਨ ਮਾਦੀ 18 ਨੰਬਰ, ਬੜੀ ਬਹਾਦਰ ਕਬੂਤਰੀ ਹੈ ਔਰ ਜੇਠ ਜੀ ਸ਼ਾਨਦਾਰ ਉੱਡੀ ਹੈ ਮਾਦੀ। ਕਲੋਜ਼ ਕਰੋ। ਇਹ ਫਲਕ ਸ਼ੇਰ ਕਬੂਤਰਾਂ 'ਚ ਮੈਂ ਆਪਣਿਆਂ 'ਚੋਂ ਨਾ ਫਲਕ ਸ਼ੇਰ ਮਾਦੀ ਹੈ, ਬਹੁਤ ਅੱਛੀਆਂ ਨੇ, ਪਰਵਾਜ਼ਾਂ ਦਿੱਤੀਆਂ ਮਾਸ਼ਾਅੱਲਾ ਜੇਠ ਦੇ ਵਿੱਚ ਨਾ। ਔਰ ਇਹਦਾ ਜਿਹੜਾ ਤੁਸੀਂ ਟਿੱਲ ਦੇਖ ਰਹੇ ਹੋ, ਇਹਦਾ ਪਿੰਨ ਪੁਆਇੰਟ ਜਿਹੜਾ ਬੜਾ ਜ਼ਬਰਦਸਤ ਹੈ। ਇਹ ਬੜੀ ਵੱਡੀ ਖਾਸੀਅਤ ਹੈ ਔਰ ਬੜੀ ਬੁਲੰਦੀ 'ਚ ਇਹ ਕਬੂਤਰ ਜਾ ਕੇ ਉੱਡਦੇ ਨੇ। ਇਹਦਾ ਪੰਜਾ ਦੁੰਮ ਹੈ ਪਰ ਇਹਦਾ ਪਰ ਪਰ ਅਸੀਂ ਤਾਂ ਜਿਸ ਜਿਹਨਾਂ ਗੋਲ ਕੀਤੇ ਨੇ। ਇਹਦਾ ਤੁਸੀਂ ਬਗਲ ਦਾ ਪਰ ਦੇਖ ਲਓ ਕਿ ਸਿੱਧਾ ਹੋ ਗਿਆ, ਬਾਕੀ ਪਰ ਆਪਣੀ ਸ਼ੇਪ 'ਤੇ ਜਾ ਰਹੇ ਨੇ। ਇਹਦਾ ਪਰ ਜਿਹੜਾ ਨਾ ਇਹ ਸਟੇਟ ਹੈ ਵਾਲਾ ਜੇਠ ਉੱਡੇ ਕਬੂਤਰ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਉੱਥੇ ਜ਼ਰਾ ਇਹਦੀ ਖਰਾਬ ਹੋਈ ਸੀ, ਮੈਂ ਕਿਹਾ ਅੱਖ ਦਾ ਸ਼ੋਕ ਕਰਾ ਦੂੰ। ਅੱਛਾ ਭਾਅ ਜੀ ਜ਼ਰਾ ਸਾਹਮਣੇ ਹੋ, ਮੈਂ ਕਹਿੰਦਾ ਹੋਰ ਜੀ ਦੋਸਤਾਂ ਨੂੰ ਦੱਸਾਂਗਾ। ਅਸਲ ਜੀ ਨਾ ਦੋਸਤ ਬੜਾ ਲੋਕ ਨਾ ਜ਼ੋਰ ਦਿੰਦੇ ਨੇ ਬਲੱਡ ਲਾਈਨ 'ਤੇ, ਬਲੱਡ ਲਾਈਨ ਨੋ ਡਾਊਟ ਕਿ ਬਲੱਡ ਲਾਈਨ ਬੜੀ ਅੱਛੀ ਚੀਜ਼ ਹੈ, ਹੁੰਦੀ ਵੀ ਹੈ ਕਬੂਤਰ ਦੇ ਵਿੱਚ, ਬਲੱਡ ਲਾਈਨ ਅਹਿਮ ਵੀ ਹੈ, ਲੇਕਿਨ ਅਹਿਮ ਉਦੋਂ ਹੁੰਦੀ ਜਦੋਂ ਤੁਸੀਂ ਅਜ਼ਮਾ ਲਓ। ਫਿਰ ਉਹਦੇ ਵਿੱਚ ਵੀ ਇੱਕ ਚੀਜ਼ ਜਿਹੜੀ ਮੇਰਾ ਪਰਸਨਲ ਤਜਰਬਾ ਨਾ ਜ਼ਿੰਦਗੀ ਦਾ, ਮੈਂ ਉਹ ਤੁਹਾਨੂੰ ਸ਼ੇਅਰ ਕਰਦਾ ਕਿਉਂਕਿ ਮੈਂ ਜ਼ਿਆਦਾ ਪੁਆਇੰਟਾਂ ਨੂੰ ਤਰਜੀਹ ਦਿੰਦਾ ਔਰ ਬਾਤ ਵੀ ਇਸੇ ਤਰ੍ਹਾਂ ਹੀ ਹੈ। ਇਹ ਮੇਰਾ ਜੋੜਾ 18 ਨੰਬਰ, 2017 ਜਿਸ ਸਾਲ ਮੁਸਾ ਭਾਈਨਾ ਨੇ, ਇਹਨਾਂ ਦਾ ਭਰਾ 7 ਵਜੇ ਤੱਕ ਜੇਲ੍ਹ 'ਚ ਬੈਠਾ, ਉਹ ਸ਼ਾਨਦਾਰ ਉੱਡਿਆ। ਮੁਸਾ ਭਾਈਨਾ ਜੀ ਉਹਨੂੰ ਯਾਦ ਕਰ ਦੇਣਗੇ, ਉਹ ਬੜਾ ਅੱਛਾ ਕਬੂਤਰ ਸੀ। ਫਿਰ ਉਸ ਤੋਂ ਬਾਅਦ 2 ਭੈਣਾਂ ਮੇਰੇ ਕੋਲ 2020 'ਚ ਜੇਲ੍ਹ 'ਚ ਉੱਡੀਆਂ। ਫਿਰ ਇਹਨਾਂ ਦਾ ਇੱਕ 3 ਭਰਾ ਮੈਂ ਬੱਚੇ ਛੱਡੇ ਕਲੀਆਂ 'ਚ, ਉਹ ਮੇਰੇ ਕੋਲ ਸ਼ਾਮਾਂ ਤੱਕ ਉੱਡੇ, ਵਾਇਰਸ 'ਚ ਆ ਗਏ। ਇੱਕ ਮੇਰਾ ਕਬੂਤਰ ਹੁਣ ਜਵਾਨ ਹੋ ਗਿਆ, ਮੈਂ ਪਟਾਈ ਕਰਦੀ ਅੱਜ ਹੀ ਕੀਤੀ, 18 ਨੰਬਰ ਵੱਡਾ, ਉਹਦਾ ਵੀ ਸ਼ੋਕ ਕਰਾਉਂਦੇ ਉਹਨੇ। ਯਾਨੀ ਕਿ ਮੇਰੇ ਕੋਲ 5-7 ਪੀਸ, ਮੈਂ 1 ਸਾਲ 'ਚ ਛੱਡਣਾ, ਮੇਰੇ ਕੋਲ ਉਹ ਜੇਠ 'ਚ ਆ ਜਾਂਦਾ। ਪਿਛਲੇ ਸਾਲ ਮੈਂ 1 ਛੱਡਿਆ ਸੀ, ਉਹ ਬਾਜੀ 'ਚ ਨਹੀਂ ਆ ਸਕਿਆ, ਲੇਕਿਨ ਸਾਹ ਝੜਾਤਾ ਰਹਿ ਕੇ ਉਹ ਬਿੰਦਾ ਰਿਹਾ, ਬਟ ਉਹ ਵਾਇਰਸ 'ਚ ਆ ਗਿਆ, ਐਕਸਪਾਇਰ ਹੋ ਗਿਆ। ਅਤੇ ਇਹਨਾਂ 'ਚੋਂ ਜਿਹੜਾ ਹਲਕਾ ਨਿਕਲ ਆਉਂਦਾ ਨਾ ਪੁਆਇੰਟਾਂ ਦਾ, ਪਰਸਨਲ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਉਹਨੇ ਇੱਕ ਜੋੜੇ ਦੇ 7-8 ਭੈਣ ਭਰਾ ਜੇਠ ਜੋੜ ਚੁੱਕੇ ਨੇ, ਇਸ ਤੋਂ ਵੱਡਾ ਬਲੱਡ ਲਾਈਨ ਕਿੰਨਾ ਕੋਈ ਹੋ ਸਕਦਾ? ਉਹ 7-7 ਵਜੇ ਤੱਕ ਪਰਚੇ ਬਣਾ ਚੁੱਕੇ ਨੇ, ਉਸ ਤੋਂ ਵੱਡਾ ਬਲੱਡ ਲਾਈਨ ਕੋਈ ਨਹੀਂ ਹੁੰਦੀ। ਇਹਨਾਂ 'ਚੋਂ ਜਿਹੜਾ ਹਲਕੇ ਪੁਆਇੰਟਾਂ ਦਾ ਨਿਕਲ ਆਉਂਦਾ, ਉਹ ਬਹੁਤ ਪੀਕ 'ਤੇ ਨਹੀਂ ਉੱਡਦਾ, ਯਾਨੀ ਉਹ ਨਾਰਮਲ ਉੱਡਦਾ 10-11-12 ਵਜੇ ਤੱਕ, ਉਹਦੇ ਬੱਚੇ ਕਢਾਓ ਉਹ ਵੀ ਨਾਰਮਲ ਉੱਡਦੇ ਨੇ। ਇਸ ਲਈ ਅਸੀਂ ਜ਼ੋਰ ਦਿੰਦੇ ਕਿ ਪੁਆਇੰਟ ਬੜੇ ਜ਼ਰੂਰੀ ਨੇ, ਅਗਰ ਅੱਛਾ ਬਲੱਡ ਹੈ ਉਹਦੇ 'ਚ ਅੱਛੇ ਪੁਆਇੰਟ ਆਉਣਗੇ ਤਾਂ ਜ਼ਿਆਦਾ ਵਧੀਆ ਹੋਏਗਾ। ਮਸਲਨ ਕਬੂਤਰ ਦੀ ਪਲਾਈ 'ਚ ਵੀ ਫਰਕ ਆ ਜਾਂਦਾ, ਜਿਹੜਾ ਅੱਛੇ ਜੋੜੇ ਦਾ ਪੂਰੇ ਜ਼ਾਵਾਂ ਦਾ ਪਲਿਆ ਹੋਏਗਾ, ਪੂਰਾ ਅੱਛਾ ਪਲਿਆ ਹੋਏਗਾ, ਉਹ ਬਿਹਤਰੀਨ ਕਾਰਗਰਦਗੀ ਕਰਦਾ। ਸਿਰਫ ਮਕਸਦ ਗੱਲ ਕਰਨਾ ਇਹ ਹੈਗਾ ਕਿ ਅੱਛੀ ਬਲੱਡ ਲਾਈਨ ਦੇ ਵਿੱਚ ਅੱਛੇ ਪੁਆਇੰਟ ਨਾਲ ਸ਼ਾਮਿਲ ਹੋਣ ਤਾਂ ਫਿਰ ਹੀ ਕੰਮ ਚੱਲਦਾ। ਅੱਛੇ ਬਲੱਡ ਲਾਈਨ ਦਾ ਅੱਛੇ ਜੋੜੇ ਦਾ ਜਿਹੜਾ ਬੱਚਾ ਹਲਕਾ ਨਿਕਲੇਗਾ ਨਾ, ਉਹ ਸਪੀਕ 'ਤੇ ਨਹੀਂ ਜਾਏਗਾ, ਉਹ ਓਡੀ ਕਾਰਗਰਦਗੀ ਨਹੀਂ ਦਿਖਾ ਸਕਦਾ ਜਿਹੜਾ ਕਿ ਇੱਕ ਅੱਛੇ ਪੁਆਇੰਟਾਂ ਦਾ ਕਬੂਤਰ ਦਿਖਾਏਗਾ, ਹਾਲਾਂਕਿ ਇੱਕ ਜੋੜੇ ਦੀ ਔਲਾਦ ਹੋਏਗੀ। ਬਿਲਕੁਲ, ਦੂਸਰੀ ਤਿਆਰ। ਫਲਕਸ਼ੇਰ ਮਾਦੀ ਜੀ 18 ਨੰਬਰ, ਇਹ ਵੀ ਸਾਜੀ 18 ਹੀ, ਇਹ ਵੀ 18, ਇਹ ਸਕੀਆਂ ਭੈਣਾਂ ਜੀ ਦੋਨੋਂ ਸਾਜੀ, ਇਹ ਲਾਲ ਅੱਖਾਂ ਦੀ ਨਹੀਂ ਜੀ, ਉਹ ਚਿੱਟੀਆਂ ਅੱਖਾਂ। ਜਿਹੜੇ ਸਾਡੇ ਫਲਕਸ਼ੇਰ ਕਬੂਤਰ ਨੇ ਨਾ, ਇਹ 2 ਕਲਰਾਂ 'ਚ ਹੈਗੇ ਨੇ। ਸਹੀ, ਇੱਕ ਗੁਲਾਬੀ ਅੱਖ ਵਾਲੇ ਨੇ ਅਤੇ ਇੱਕ ਹੈਗੇ ਨੇ ਚਿੱਟੀ ਅੱਖ ਵਾਲੇ, 2 ਕਲਰ ਨਿਕਲ ਜਾਂਦੇ ਨੇ। ਭੈਣਾਂ ਹੀ ਨੇ ਉਹ, ਦੋਵੇਂ ਸਕੀਆਂ ਭੈਣਾਂ ਨੇ, ਇੱਕ ਮਾਂ ਬਾਪ ਦੀਆਂ। ਇਹਦੀ ਮਾਂ ਇਸ ਕਲਰ ਦੀ ਹੈ, ਮਾਸ਼ਾਅੱਲਾ। ਇਹਦੀ ਜਿਹੜੀ ਯਾਨੀ ਮਾਂ ਦੇ ਅੱਗੋਂ ਮਾਂ ਬਾਪ ਸਨ ਨਾ,
ਇਹਦੀ ਨਾਨੀ ਬਗਲ ਪਾਟੀ ਕਬੂਤਰੀ ਹੈ, ਬਾਪ ਫਲਕ ਸ਼ੇਰ ਹੈ ਉਹ ਐਸੇ ਲਾਲ ਅੱਖਦਾ ਗੁਲਾਬੀ ਅੱਖਦਾ, ਇਹ ਵੀ ਕਲਾਸ 'ਚ ਨਿਕਲੀ ਹੈ। ਇਹਦੀ ਮਾਂ ਜਿਹੜੀ ਇਹਦੀ ਮਾਂ ਵੀ ਮੇਰੇ ਕੋਲ ਛੱਤ 'ਤੇ 5 ਸਾਲ ਕਲਰ ਵੀ ਲੱਗ ਨਿਕਲਿਆ। ਹਾਂਜੀ ਹਾਂਜੀ, ਇਹਦੀ ਮਾਂ ਵੀ ਮੇਰੇ ਕੋਲ 5 ਸਾਲ ਛੱਤ 'ਤੇ ਉੱਡੀ ਹੈ। ਇਹ ਬੜੀ ਬਹਾਦਰ ਕਬੂਤਰੀ ਹੈ। ਇਹ ਕਬੂਤਰੀ ਮੈਂ ਨਾ ਜੋੜਿਆਂ 'ਚ ਰੱਖ ਲਈ ਸੀ, ਬੱਚਾ ਜਦੋਂ ਸੀ ਨਾ ਬੱਚਾ, ਮੈਂ ਬਚਪਨ 'ਚ ਗੋਲ ਕਰ ਲਈ ਸੀ, ਇਹ ਗੋਲ ਕਰ ਲਈ ਤੇ ਇਹਦਾ ਕੈਂਡਾ ਥੋੜ੍ਹਾ ਜਿਹਾ ਮੈਨੂੰ ਵੱਡਾ ਲੱਗਾ ਸੀ, ਕਾਦੇ ਦਾ ਮਾਦੀਆਂ ਦੇ ਵਿੱਚ ਨਾ ਮੈਨੂੰ, ਮੈਂ ਕਿਹਾ ਜੋੜਿਆਂ ਦੇ ਵਿੱਚ ਐਡਾ ਅੱਛਾ ਵੱਡਾ ਕੱਦ ਨਹੀਂ ਮਾਦੀ ਦਾ ਹੋਣਾ ਚਾਹੀਦਾ, ਮੈਂ ਫਿਰ ਇਹਨੂੰ ਉਡਾ ਲਿਆ ਸੀ ਔਰ ਬਹੁਤ ਖੂਬ ਉੱਡੀ 2020 ਸੀ। ਭਾਜੀ ਇਹ ਪੁਰਾਣੇ ਬਗਲ ਪਾਟੀਆਂ ਦਾ ਕਲਰ ਹੈ? ਹਾਂਜੀ, ਇਹ ਪੁਰਾਣੇ ਬਗਲ ਪਾਟੀਆਂ ਦਾ ਕਲਰ ਉਹੀ ਆ ਗਿਆ, ਅੱਖ ਆਪਣੇ ਬਾਪ 'ਤੇ ਲੈ ਗਈ। ਇਹ ਪੁਰਾਣੇ ਬਗਲ ਪਾਟੀਆਂ ਨੂੰ ਇਸ ਤਰ੍ਹਾਂ ਹਾਰ ਜਿਹਾ ਬਣ ਜਾਂਦਾ ਸੀ ਜਦੋਂ ਪੁਰਾਣੇ ਹੁੰਦੇ ਨਾ ਉਮਰ ਦੇ, ਇਹ ਹੋਰ 1-2 ਸਾਲ ਬਾਅਦ ਹੋਰ ਇਹਨੂੰ ਗਹਿਰਾ ਹੋ ਜਾਏਗਾ ਹਾਰ ਜਿਹਾ, ਲੱਕ ਦੇ ਉੱਤੇ ਨਾ ਛਿੱਟੇ ਜਿਹੇ ਬਣ ਜਾਣਗੇ। 50-50 ਦਿਖਾਉਣਾ ਜੀ? ਜੀ ਜੀ ਜ਼ਰੂਰ ਜ਼ਰੂਰ। ਬਗਲ ਪਾਟਾ ਹੈਗੀ ਲੋਹਿਆ ਬਰੀਡ, ਇਹ ਮਾਨੇ ਭਾਜ ਦੇ ਘਰੋਂ ਆਈ ਹੈ। ਇਹਦਾ ਬਾਪ ਲੋਹੇ ਕਬੂਤਰ ਦਾ ਪੁੱਤਰ ਹੈ ਤੇ ਮਾਦੀ ਇਹਨਾਂ ਨੇ ਕਿਹੜੀ ਮਾਦੀ ਪਾਈ, ਬਗਲ ਪੱਟੀ ਲਾਈ ਨਾਲ। ਇਹ ਮਾਦੀ ਨੇ ਬੜੀ ਜ਼ਬਰਦਸਤ ਪਰਫਾਰਮੈਂਸ ਦਿੱਤੀ ਜੀ ਪਿਛਲੇ ਸਾਲ, ਅਸੀਂ ਬਾਜ਼ੀਆਂ 'ਤੇ ਨਹੀਂ ਉਡਾ ਸਕੇ, ਲੇਕਿਨ ਇਹ ਮਾਦੀ ਮਾਸ਼ਾਅੱਲਾ ਜਿਹੜਾ ਨਾ, ਯਾਨੀ ਲਗਾਤਾਰ ਨਾਗੇ ਨਾਗੇ ਦੇ ਰਹੀਆਂ, ਮੈਂ 10 ਫਿਰਤਾਂ ਲਈਆਂ, 10 ਫਿਰਤਾਂ ਹੀ ਹੈ, ਲਾਸਟ ਆਉਂਦੀ ਰਹੀ ਹੈ, ਬਹਿੰਦੀ ਰਹੀ ਹੈ, ਅਤੇ ਮਾਸ਼ਾਅੱਲਾ ਹਰ ਫਿਰਤ ਦੇ ਵਿੱਚ ਯਾਨੀ ਇਹ ਤਕਰੀਬਨ 6 ਤੋਂ ਬਾਅਦ ਲਗਾਤਾਰ 10 ਫਿਰਤਾਂ ਨੇ, ਤਕਰੀਬਨ 10 ਫਿਰਤਾਂ ਨੇ ਨਾ 6 ਵਜੇ ਤੋਂ ਬਾਅਦ ਦਿੱਤੀਆਂ ਲਗਾਤਾਰ ਨਾਗੇ ਨਾਗੇ 'ਤੇ। ਤੁਸੀਂ ਇਤਫਾਕਨ ਬਾਜ਼ੀ ਨਹੀਂ ਉਡਾ ਸਕੇ ਤੇ ਬੜੀ ਮਿਹਨਤ ਅਤੇ ਬਹਾਦਰ ਕਬੂਤਰੀ ਹੈ, ਔਰ ਉਮੀਦ ਹੈ ਕਿ ਇਨਸ਼ਾਅੱਲਾ ਇਸ ਸਾਲ ਅੱਛਾ ਰਿਜ਼ਲਟ ਦੇਗੀ। ਇਹਦੇ ਪੰਜੇ ਵੀ ਤੁਹਾਨੂੰ ਦਿਖਾਈਏ, ਦੋਵੇਂ ਵੀ ਤੁਸੀਂ ਦੇਖ ਸਕਦੇ ਹੋ, ਦਿਖਾਇਆ ਜਾ ਰਿਹਾ ਜੀ। ਇਹ ਮੇਰੀ ਮੋਸਟ ਫੇਵਰੇਟ ਕਬੂਤਰੀ ਹੈ। ਅਸਲ ਮਜ਼ਾ ਆਉਂਦਾ ਕਬੂਤਰ ਦਾ ਨਾ ਬਾਡੀ ਦਾ, ਇਹਦੀ ਵੀ ਅੱਖ ਤੁਹਾਨੂੰ ਦਿਖਾਈਏ। ਇਹ ਮੇਰਾ 8 ਨੰਬਰ ਜੋੜਾ ਬਗਲ ਪਾਟਾ, ਬੇਸਿਕਲੀ ਹੈਗੇ ਆ ਮੇਰੇ 3 ਨੰਬਰ ਕਬੂਤਰ ਨੇ, ਲੇਕਿਨ ਜਿਹੜਾ ਹੁਣ ਮੌਜੂਦਾ ਨੰਬਰ ਹੈ ਇਸ ਮਾਦੀ ਤੋਂ 8 ਨੰਬਰ ਹੈ, ਅਤੇ ਬਹੁਤ ਸ਼ਾਨਦਾਰ ਮਾਦੀ ਹੈ, ਮੇਰੀ ਬੜੀ ਫੇਵਰੇਟ ਕਬੂਤਰੀ ਹੈ। ਇਹਦੀ ਇੱਕ ਬੜੀ ਵੱਡੀ ਖਾਸੀਅਤ, ਇਹ ਨੇਰ ਤੂਫਾਨ ਵੀ ਚੱਲ ਗਿਆ ਨਾ, ਅਗਰ ਸਾਰਾ ਖੁੱਡਾ ਵੀ ਬਹਿ ਗਿਆ ਤਾਂ ਇਕੱਲੀ ਖਲੋ ਜਾਂਦੀ, ਇਹ ਐਂਡ ਕਰਕੇ ਬਹਿੰਦੀ ਹੈ। ਯਾਨੀ ਕਈ ਦਫ਼ਾ ਐਸਾ ਹੋਇਆ ਕਿ ਬੜਾ ਤੇਜ਼ ਨੇਰ ਚੱਲ ਗਿਆ, ਕਬੂਤਰ ਜਲਦੀ ਬਹਿ ਗਏ ਨੇ, 12-1-2 ਵਜੇ ਬਹਿ ਗਏ ਨੇ, ਲੇਕਿਨ ਇਹ ਫਿਰ ਵੀ ਸ਼ਾਮ ਨੂੰ ਬੈਠੀ ਹੈ। ਅੱਲਾ ਨੇ ਇਹਨੂੰ ਬੜੀ ਤਾਕਤ ਦਿੱਤੀ, ਔਰ ਅੱਲਾ ਕਰੇ ਬਚੀ ਬਚਾਈ ਰਹੇ ਅਤੇ ਸਾਡਾ ਸ਼ੋਅ ਕਰਾਇਆ ਅੱਜ ਕੀ। ਹਾਂਜੀ ਲੈ ਲੈ, ਇਹ ਮਾਦੀ ਜੀ 58 ਨੰਬਰ, ਇਹ ਬਗਲ ਪਾਟੇ ਦੇ ਫਲਕ ਸ਼ੇਰਾਂ ਦਾ ਕਰਾਸ ਹੈ। ਇਹਦਾ ਬਾਪ ਵੀ 3 ਨੰਬਰਾਂ 'ਚ ਹੈ, 3 ਨੰਬਰ ਕਬੂਤਰ ਨੇ ਬਗਲ ਪਾਟੇ, ਮੇਨ ਬਾਪ ਇਹਦਾ 3 ਨੰਬਰ ਹੈ, ਔਰ ਬੜੀ ਬਹਾਦਰ ਔਰ ਬੜੀ ਸਮਝਦਾਰ ਮਾਦੀ ਹੈ, ਔਰ ਇਹਦੀ ਇੱਕ ਕਾਰਗਰਦਗੀ ਬੜੀ ਜ਼ਬਰਦਸਤ ਹੈ। ਕਿ ਇਹਨੂੰ ਨਾ ਐਤਕੀ ਤੂਫਾਨ ਲੈ ਗਿਆ ਸੀ, ਲੇਕਿਨ ਇਹ 3ਰੇ ਦਿਨ ਫਿਰ ਆ ਗਈ, ਬੜੀ ਮਰੀ ਹੋਈ ਨਾ, ਬਸ ਹੋਈ ਸੀ ਇਹਦੀ, ਔਰ ਬੜੀ ਵਫਾਦਾਰ ਕਬੂਤਰੀ ਹੈ। ਇਹ ਕੋਈ ਆਪਣੀ 8-10 ਵੱਡੀਆਂ ਮਾਦੀਆਂ ਜੇਠ ਵਾਲੀਆਂ ਜਿਹੜੀਆਂ ਮੈਂ ਨਾ, ਇਹ ਵੀ ਬੜੀ ਸ਼ਹਿਜ਼ਾਦੀ ਮਾਦੀ ਹੈ। ਇਹਦਾ ਬਾਪ ਵੀ ਲੋਹੇ ਦਾ ਭਰਾ ਹੈ ਬਗਲ ਪਾਟਾ ਮੇਰਾ, 86 ਨੰਬਰ, ਮਾਂ ਫਲਕ ਸ਼ੇਰ ਨਾਲ ਲੱਗੀ ਹੈ, ਅਤੇ ਬਹੁਤ ਜ਼ਬਰਦਸਤ ਮਾਦੀ ਉੱਡੀ ਹੈ, ਬਲਕਿ ਬੱਚਾ ਉੱਡਦਾ ਰਿਹਾ ਪਿਛਲੇ ਸਾਲ ਨਾ, ਬੱਚਾ 4-5 ਵਜੇ ਤੱਕ ਬੈਠਦਾ ਰਿਹਾ, ਔਰ ਇਨਸ਼ਾਅੱਲਾ ਉਮੀਦ ਹੈ ਕਿ ਇਸ ਸਾਲ ਅੱਛੀ ਪਰਫਾਰਮੈਂਸ ਦੇਵੇਗੀ। ਇਹਦੇ 5 ਦਾ ਦਿਖਾਈਏ, ਇਹਦੀ ਦੋਵੇਂ, ਇਹ ਮਾਦੀ 38 ਨੰਬਰ, ਇਹ ਇੱਕ ਮੇਰੇ ਸ਼ਿਗਿਰਦ ਨੇ ਰੋਹ ਭਾਈ, ਇਹ ਜੋੜਾ ਮੇਰੇ ਲਈ ਗਿਆ, ਬਗਲ ਪਾਟੀ ਮਾਂ ਹੈ ਅਤੇ ਨਾਲ ਟੈਡੀ ਨਰ ਲਾਇਆ, ਵੀ ਕਰਾਸ ਦੇ ਵਿੱਚ ਹੈਗੀ, ਇਹਦਾ ਬਾਪ ਟੈਡੀ ਹੈ ਅਤੇ ਮਾਂ ਇਹਦੀ ਜਿਹੜੀ ਹੈ ਨਾ ਬਗਲ ਪਾਟੀ ਹੈ। ਇਹ ਜੋੜਾ ਰੋਹ ਭਾਈ ਦੀ ਤਰਫ ਹੈ। ਇਹਦਾ ਇੱਕ ਭਰਾ ਬੜਾ ਅੱਛਾ ਉੱਡਿਆ ਜੀ 2019 ਦੇ ਵਿੱਚ, ਫੈਂਟੇਕ ਵਾਲੇ ਕੱਪ 'ਚ ਬੜਾ ਅੱਛੀਆਂ ਪ੍ਰਵਾਜ਼ਾਂ ਦੇ ਰਿਹਾ ਸੀ, ਉਹ 3ਰੀ ਬਾਜ਼ੀ ਨਾ 8 ਵਜੇ ਬਹਿੰਦਾ ਮਿਸ ਹੋ ਗਿਆ ਅਤੇ ਟਾਵਰ ਦੇ ਉੱਤੇ ਨਾ ਐਂਗਲਾਂ 'ਤੇ ਬਹਿ ਗਿਆ ਸੀ ਜਾ ਕੇ, ਐਰੋ ਸਾਨੂੰ ਨਹੀਂ ਮਿਲ ਸਕਿਆ ਕਿਸੇ ਵਜ੍ਹਾ ਤੋਂ। ਇਹ ਉਹਦੀ ਭੈਣ ਆ ਵੀ ਬਹੁਤ ਲਾਜਵਾਬ ਉੱਡੀ ਹੈ।
अगर उस दिन वो बैठ जाए तो भरा जो बह रहा है पौने 8 बजे तो साड़ी बड़ी अच्छी पोजिशन आ रही थी, उस दिन की बेस्ट एवरेज भी आ रही थी। बगल पाटे तो टैडी क्रास से मत दोस्त जरा सामने आओ थोड़ा जहा मुखालफत करना मकसद नहीं है, अल्लाह ताला ने हर किसी नूं ना अपना अपना एक इलम दिता है, हर बंदा अपने इलम और अपनी सोच के मुताबिक गल कर रहा है। असि जेड़ा प्रैक्टिकल अल्लाह ने सानू वल दिता है बदन का, बदन का सानू अल्लाह ने वल दिता है, जो हथ कूत फेरने कबूतर की बॉडी देने असि कबूतर जज कर लें कि पावर रखता है अपने अंदर। अल्लाह ने सानू एक हुनर दिता है, वल दिता है, कोई भी मुखालफत करे जो मर्जी करे साडी अल्लाह माफी दे, किसी का दावत नहीं, कोई दुश्मनी नहीं, यह शौक है हर बंदा जी ओ एक हुनर हों ना या फन हों जो कोई इलम हों वो मुताबिक हर बंदा अपनी अपनी जगह से सही गल करता। असी अपने तजर्बे अपनी सोच अपनी समझ के मुताबिक गल करने जी सू पता है, वो कोई मिसगाइड हो जाता या कोई गलत मतलब लै जाता तो साड़ा मतलब किसी अल्लाह माफी दे मिसगाइड करना नहीं हों। जो गल मेरी कुछ नहीं मैं सच करा, मैं अपने तजर्बे की गल शेयर करना जी मेरे इलम च हैगी, बाकी इस मादी का तुम शौक कराने और इंशाल्लाह अगर मादी 80 नंबर बची रही तो जेड जी बहुत मजा देगी, अल्लाह ने बहुत ताकत नवाजा इन्हू। ऐसी नंबर मादी जी अच्छा एक दोस्तों और मैं चीज इतने दसागा, ऐसी दो पार कटने 7वां 8वां है, देखो दो पार तो छड़ के ना बारों भी लप रही है, तो 2 है 7वां 8वां कटिया है, तो जिड्डा मर्जी भाई सामने आओ जिड्डा मर्जी ताकतवर कबूतर है ना जिदे दो पार कटे हो गए वह सर्दी च रात नहीं रह सकता, जिन्नी मर्जी अल्लाह ने ताकत दी होनी वो घर आ के दाना खाएगा, अगर तुम 8, 9, 10 बजे सुबह आया ना वो रात नहीं रहेगा, यह दो पार कट्टन का बड़ा फायदा है, सर्दी परिंदा मिस नहीं होगा, घर आके दाना खाएगा, रात नहीं रहेगा, हजारा लखा चो कोई शायद एक हो फिर भी रात रही है वरना नहीं रेंदे कबूतर, बड़ी ताकतवर मादी है, लेकिन जो दो पार असी कट देने ना इन्होंने समझ लो कि असी कंट्रोल कर लेने फिर सर्दी च रात नहीं रेंदे, नरम मौसम च घर बह जाने। फलक शेर मादी जख्मी शेर का नाम रखा है, बड़ी लाजवाब बुढ़ी है, यह बच्चा उड़ता सी पिछले साल बड़ा अच्छा, बड़ी अच्छी फिरन दे रहे थे, जखर लगड़ जख्मी कर गया सी, बस ये गुड लक से बच के आ गई और यदि बॉडी हाथ च आई है तो मज़ा आ गया। आओ सामने जरा जी बॉडी तुम दिखाई, बहुत लाजवाब बॉडी की माता जी, यानी जिन्हों कहने ना कि पूरा एक पुत्र सौंदी तरह तैयार होया पूरा उड्डन इस तरह बनी है, यानी कि सुबह जिस तरह के बाजी चुड़ना इस तरह बनी है बॉडी, क्योंकि कबूतर का हाथ से जो आना ना कि कबूतर वाली एक फीलिंग हैगी है परख की, जो ते अच्छा है तो उसे फील कर सको कि कबूतर की क्वालिटी है, तो बड़ी शानदार कबूतरी है। तो बाकी दोस्तों को इजाजत लाँगे इनशाला, बाकी 3 बजे एक बंदा दोस्त कोई आ रहा इंटरव्यू करने, फिर दोबारा लाइव आवेंगे नाल उन्होंने, तो दोस्तों के फिर गुजारिश करने कि साढ़े पेज में ज़्यादा से ज़्यादा लाइक करन, बहुत शुक्रिया दोस्तों का, अल्लाह हाफिज़, अस्सलामु अलैकुम।